ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹੋਸਟ ਗੁਰਨਾਮ ਸਿੰਘ ਗੁਲਾਬ ਤੇ ਅਸੀਂ ਅੱਜ ਪਹੁੰਚੇ ਹੋਏ ਹਾਂ ਰੂਬੀ ਸਹੋਤਾ ਜੀ ਦੇ ਕੋਲ। ਰੂਬੀ ਸਹੋਤਾ ਜੀ ਜਿਨ੍ਹਾਂ ਨੂੰ ਤੁਸੀਂ ਬਿਲਕੁਲ ਜਾਣਦੇ ਤੇ ਪਹਿਚਾਣਦੇ ਹੋ, ਕੋਈ ਐਸਾ ਨਾਮ ਨਹੀਂ ਕੈਨੇਡਾ ਦੇ ਵਿੱਚ ਜਿਹਨੂੰ ਤੁਸੀਂ ਜਾਣਦੇ ਤੇ ਪਹਿਚਾਣਦੇ ਨਹੀਂ। ਅੱਜ ਉਹਨਾਂ ਨਾਲ ਬੈਠੇ ਹਾਂ ਗੱਲਬਾਤ ਕਰਨ ਦੇ ਲਈ, ਕਿਉਂਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਪੂਰੇ ਜ਼ੋਰਾਂ ਤੇ ਹੈ ਤੇ ਲੋਕਾਂ ਦੇ ਸਵਾਲ ਵੀ ਨੇ। ਤੇ ਆਓ ਰੂਬੀ ਸਹੋਤਾ ਜੀ ਉਹਨਾਂ ਨਾਲ ਅਸੀਂ ਮਿਲ ਕੇ ਕੈਨੇਡਾ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਤੇ ਉਹਨਾਂ ਦੀ ਸਰਕਾਰ ਆਉਣ ਤੇ ਉਹਨਾਂ ਨੂੰ ਕਿਵੇਂ ਹੱਲ ਕਰਨਗੇ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਰੂਬੀ ਸਹੋਤਾ ਜੀ ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਰੂਬੀ ਜੀ, ਇਲੈਕਸ਼ਨ ਆ ਗਈ ਹੈ, ਤੁਸੀਂ ਤੀਸਰੀ ਵਾਰੀ ਇਲੈਕਟ ਹੋ ਰਹੇ ਹੋ। ਤੁਹਾਡੀ ਲਿਬਰਲ ਸਰਕਾਰ ਦੀਆਂ ਤਾਰੀਫਾਂ ਹੀ ਬੜੀਆਂ ਹੋਈਆਂ। ਕਰੋਨਾ ਵੇਲੇ ਲੋਕ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਲਿਬਰਲ ਨੇ ਬਹੁਤ ਸਾਂਭਿਆ ਵੀ ਹੈ, ਪਰ ਕਿਤੇ ਨਾ ਕਿਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਕਰੋਨਾ ਤੋਂ ਬਾਅਦ ਜਿਹੜਾ ਸਮਾਂ ਆਇਆ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਵੀ ਰਹਿ ਗਈ ਹੈ। ਕੀ ਕਹਿਣਾ ਚਾਹੋਗੇ? हाँ जी, सो ये मेरी चौथी इलेक्शन हैगी आ जो मैं लड़ रही हैगी इस वक्त। एंड फर्स्ट ऑफ ऑल मैं ये कहना चाहूँगी भी मैं ब्रैम्पटन नॉर्थ दे सपोर्टर्स एंड जिन्ने भी मेरे कंस्टिचुएंट्स ने उन्हों का धन्यवाद करना चाहती हैगी। आई वांट टू थैंक दम। मेरी राइडिंग की बाउंड्री काफ़ी चेंज हो गई हैगी इस बार। ਜਿਹੜੇ ਸਾਰੇ ਲੋਕਾਂ ਨੂੰ ਮੈਂ ਰੈਪਰੈਜ਼ੈਂਟ ਕਰਦੀ ਸੀ ਬਰੈਂਪਟਨ ਨੌਰਥ ਦੇ ਵਿੱਚ, ਉਹਨਾਂ ਸਭ ਨੂੰ ਮੈਂ ਰੈਪਰੈਜ਼ੈਂਟ ਸ਼ਾਇਦ ਨਾ ਕਰ ਪਾਵਾਂ ਆਉਣ ਵਾਲੇ ਟਾਈਮ 'ਚ, ਕਿਉਂਕਿ ਇਨਡਾਇਰੈਕਟਲੀ ਤਾਂ ਮੈਂ ਹਮੇਸ਼ਾ ਕਰੂੰਗੀ, ਪਰ ਮੇਰਾ ਰਾਈਡਿੰਗ ਬਰੈਂਪਟਨ ਨੌਰਥ ਕੈਲੇਡਨ ਬਣ ਗਿਆ। ਸੋ ਇਸ ਟਾਈਮ ਇਲੈਕਸ਼ਨ ਵੇਲੇ ਸਾਰੇ ਲੋਕਾਂ ਨੂੰ ਮੇ ਵੀ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਹੈਗਾ। ਸਾਰੇ ਬਾਉਂਡਰੀਜ਼ ਬਦਲ ਗਏ 10 ਸਾਲ ਬਾਅਦ। ਜਿਹੜੀ ਇੰਡੀਪੈਂਡੈਂਟ ਬਾਉਂਡਰੀ ਕਮਿਸ਼ਨ ਹੁੰਦੀ ਹੈਗੀ ਆ ਉਹ ਚੇਂਜ ਕਰਦੀ ਹੈਗੀ ਆ ਪਾਪੂਲੇਸ਼ਨ ਦੇ ਹਿਸਾਬ ਨਾਲ। So I'm sad to say that I won't be representing some people, but I hope भी एक बहुत नवा एरिया आ रहा उन्होंने मैं represent कर सकूँ। And overall I've always believed भी सारे ही Bramptonians ने जो इस तरह दी boundaries के हिसाब नाल नहीं चलते, वो expect करते हैं भी उन्होंने members of parliament उन्होंने सारे नू represent करनगे। जो तुसी ट्रूडो सरकार दी government दी गल कीती हैगी आ, so ਅਸੀਂ 2015 ਦੇ ਵਿੱਚ ਆਏ ਸੀਗੇ। There was a big surge in economic activity and boom in the economy. Growth, GDP growth ਕਾਫੀ ਵੱਧ ਰਿਹਾ ਸੀਗਾ ਉਹਨਾਂ ਦਿਨਾਂ ਦੇ ਵਿੱਚ। I'm talking about 2016, 2017, 18, 19 businesses ਮੈਂ ਖੁਦ ਇੱਥੇ ਬਰੈਂਪਟਨ ਦੇ ਵਿੱਚ ਬਹੁਤ ਵੱਧਦੇ ਦੇਖੇ ਹੈਗੇ ਆ। ਪਲਾਜ਼ਾ ਬਣ ਰਿਹਾ ਸੀਗਾ, ਕਿਤੇ ਕੋਈ ਵੈਕੈਂਸੀ ਨਹੀਂ ਮਿਲਦੀ ਹੈਗੀ because there's so many businesses that have opened up here and people were doing well. ਉਸ ਤੋਂ ਬਾਅਦ ਪੈਂਡੈਮਿਕ ਆਇਆ ਜੋ ਕਿਸੇ ਨੇ ਅੱਜ ਦੀ ਜ਼ਿੰਦਗੀ ਦੇ ਵਿੱਚ ਤਾਂ ਕਿਸੇ ਨੇ ਦੇਖਿਆ ਹੀ ਨਹੀਂ ਸੀਗਾ ਇਸ ਤਰ੍ਹਾਂ ਦਾ ਹਾਲਾਤ। and many people did not know how to deal with it, including governments, businesses ਵੀ ਉਸਨੂੰ ਕਿਸ ਤਰ੍ਹਾਂ ਆਪਾਂ ਆਪਣਾ ਕੀ ਰਿਸਪੌਂਸ ਹੋਣਾ ਚਾਹੀਦਾ। ਹੈਲਥ ਕੇਅਰ, ਪਬਲਿਕ ਹੈਲਥ ਵੀ ਆਈ ਵੁੱਡ ਸੇ ਦੈਟ ਕਾਫੀ ਅੰਡਰ ਫੰਡਡ ਸੀ, ਅਨਪ੍ਰੀਪੇਅਰਡ ਸੀ ਇਸ ਚੀਜ਼ ਨਾਲ ਡੀਲ ਕਰਨ ਨੂੰ। ਪਰ ਕੁਇਕਲੀ ਦ ਰਿਸੋਰਸਿਸ ਵਰ ਪ੍ਰੋਵਾਈਡਡ ਸੋ ਦੈਟ ਪਬਲਿਕ ਹੈਲਥ ਵੀ ਆਪਦਾ ਕੰਮ ਕਰ ਸਕਦੀ ਸੀਗੀ। ਬਹੁਤ ਇਨਵੈਸਟਮੈਂਟਸ ਗਲੋਬਲ ਲੈਵਲ 'ਤੇ ਹੋਏ ਹੈਗੇ ਆ ਸੋ ਦੈਟ ਇਸ ਬਿਮਾਰੀ ਦਾ ਇੱਕ ਹੱਲ ਲੱਭ ਸਕਦੇ ਸੀਗੇ। ਵੈਕਸੀਨਸ ਬਣੇ। ਵੈਕਸੀਨਸ ਤੋਂ ਬਾਅਦ ਲੋਕਾਂ ਨੂੰ ਉਹ ਸਪੋਰਟ ਮਿਲੀ ਹੈਗੀ ਆ ਫਾਈਨੈਂਸ਼ੀਅਲ ਐਜ਼ ਵੈਲ ਸੋ ਦੈਟ ਉਹਨਾਂ ਦੇ ਬਿਜ਼ਨਸਿਸ ਉਸ ਟਾਈਮ 'ਤੇ ਜੋ ਬੰਦ ਹੋਣ ਦੇ ਖਤਰੇ ਦੇ ਵਿੱਚ ਸੀਗੇ ਉਹ ਤੋਂ ਉਹ ਬਚ ਸਕਦੇ ਸੀਗੇ। ਐਂਡ ਡੇ ਟੂ ਡੇ ਐਵਰੇਜ ਲੋਕਾਂ ਨੂੰ ਵੀ ਸਪੋਰਟ ਮਿਲੀ ਹੈਗੀ ਆ ਸੋ ਦੈਟ ਉਹ ਆਪਦੀ ਗਰੋਸਰੀ ਐਂਡ ਰੈਂਟ ਪੇ ਕਰ ਸਕਦੇ ਸੀ। ਉਸ ਟਾਈਮ 'ਤੇ ਹਰ ਇੱਕ ਇਕੋਨਮਿਸਟ ਕਹਿ ਰਿਹਾ ਸੀ ਵੀ ਗ੍ਰੇਟ ਡਿਪਰੈਸ਼ਨ 'ਚ ਇਸ ਤੋਂ ਬਾਅਦ ਆਪਾਂ ਜਾ ਸਕਦੇ ਹੈਗੇ ਆ, ਕਿਉਂਕਿ ਇਕੋਨਮੀ ਨੂੰ ਇੱਕਦਮ ਸ਼ਟ ਡਾਊਨ ਕਰਨਾ ਇਸ ਲੋੜ ਜੋ ਸਾਰੀ ਦੁਨੀਆ 'ਤੇ ਹੀ ਹੋਇਆ ਸੀਗਾ। ਸੋ ਕਰੋਨਾ 19 ਇੱਕ ਇਸ ਤਰ੍ਹਾਂ ਦੀ ਮਹਾ ਬਿਮਾਰੀ ਪੈਂਡੈਮਿਕ ਜਿਹਨੂੰ ਇੰਗਲਿਸ਼ ਕਹਿ ਰਹੇ ਹੈਗੇ ਆ ਆਇਆ ਹੈਗਾ 100 ਸਾਲ ਬਾਅਦ। I used to read about something like this in the history books and I will say ਵੀ ਅੱਜ ਕੱਲ੍ਹ ਲੋਕ ਮੈਨੂੰ ਲੱਗਦਾ ਹੈਗਾ ਵੀ ਆਲਮੋਸਟ ਭੁੱਲ ਗਏ ਹੈਗੇ ਆ ਵੀ ਕਿਸ ਤਰ੍ਹਾਂ ਦੇ ਟਾਈਮ ਦੇ ਥਰੂ ਦੁਨੀਆ ਲੰਘੀ ਸੀਗੀ। It was very scary from many different levels. ਇੱਕ ਤਾਂ ਮੇਰੇ ਸਿਰ 'ਤੇ ਬੋਝ ਪ੍ਰਾਈਮ ਮਿਨਿਸਟਰ ਦੇ ਆਬਵੀਅਸਲੀ ਜਿੰਨੇ ਵੀ ਲੋਕ ਗਵਰਨਮੈਂਟ ਦੇ ਵਿੱਚ ਆਮ ਬੰਦਾ ਵੀ ਸੀਗਾ is how to get the perfect balance ਵੀ ਆਪਾਂ ਲਾਈਵਸ ਵੀ ਪ੍ਰੋਟੈਕਟ ਕਰ ਸਕੀਏ, ਕਿਉਂਕਿ ਲਾਈਫ ਤਾਂ ਫਰਸਟ ਐਂਡ ਫੋਰਮੋਸਟ ਆ। ਕੈਨੇਡਾ ਦੇ ਵਿੱਚ ਲਾਈਫ ਦੀ ਬਹੁਤ ਕੀਮਤ ਹੈਗੀ ਆ, ਉਹਨੂੰ ਬਹੁਤ ਵੈਲਿਊ ਦਿੱਤਾ ਜਾਂਦਾ ਹੈਗਾ ਆ। ਸ਼ੋਰ ਲੋਕ ਪ੍ਰੋਪਰਟੀ ਐਂਡ ਐਕਨੋਮਿਕ ਰੀਜ਼ਨਸ ਲਈ ਕੁਛ ਫਰਸਟ੍ਰੇਸ਼ਨ ਸੀਗੀ, ਪਰ ਗਵਰਨਮੈਂਟ ਦੀ ਕੋਸ਼ਿਸ਼ ਇਹ ਸੀਗੀ ਫਰਸਟ ਐਂਡ ਫੋਰਮੋਸਟ ਵੀ ਹੈਲਥ
ਲੋਕਾਂ ਦੀ ਬਚਾਈ ਜਾਵੇ ਤੇ ਲੋਕਾਂ ਦੀ ਜਾਨ ਬਚਾਈ ਜਾਨ ਬਚਾਈ ਜਾਵੇ। ਆਪਾਂ ਉਸ ਟਾਈਮ ਤੇ ਦੇਖ ਰਹੇ ਸੀਗੇ ਬਹੁਤ ਕੰਟਰੀਜ਼ ਦੇ ਵਿੱਚ ਵੀ ਬਾਡੀਜ਼ ਦੀਆਂ ਪਾਈਲਸ ਹੀ ਲੱਗ ਰਹੀਆਂ ਸੀਗੀਆਂ, ਸੰਸਕਾਰ ਕਰਨ ਲਈ ਫਿਊਨਰਲ ਹੋਮਸ ਨਹੀਂ ਮਿਲ ਰਹੇ ਸੀਗੇ, ਹਸਪੀਟਲਸ ਤੋਂ ਡਿਮਾਂਡ ਨਹੀਂ ਉਹ ਮੀਟ ਕਰ ਪਾ ਕਾਫੀ ਮੁਸ਼ਕਲ ਆ ਰਹੀਆਂ ਸੀ ਹਰ ਪਾਸੇ ਬਹੁਤ ਜੀ। ਪਰ ਆਈ ਥਿੰਕ ਯੂ saw Canada dealt with it really well and actually next to Japan ਆਪਣਾ lowest per capita death rate ਸੀਗਾ ਇਸ ਕੰਟਰੀ ਦੇ ਵਿੱਚ। ਸੋ ਜੀ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਬਾਉਂਡਰੀ ਚੇਂਜ ਹੋ ਗਈ ਹੈ, ਬਾਉਂਡਰੀ ਚੇਂਜ ਹੋਣ ਦੇ ਨਾਲ ਤੁਹਾਡੀ ਇਲੈਕਸ਼ਨ ਤੇ ਕੋਈ ਫਰਕ ਪਵੇਗਾ ਵੋਟਾਂ ਦਾ, ਜਾਂ ਤੁਹਾਨੂੰ ਕੋਈ ਕੈਂਪੇਨ ਕਰਨ ਲਈ ਕੋਈ ਮੁਸ਼ਕਲ ਆ ਰਹੀ ਹੈ? ਮੈਂ ਪਹਿਲੀ ਵਾਰ ਇੱਕ ਰੂਰਲ ਰਾਈਡਿੰਗ ਨੂੰ ਵੀ ਰਿਪਰੈਜ਼ੈਂਟ ਕਰ ਰਹੀ ਹੈਗੀ ਹਾਂ ਕਿਉਂਕਿ ਕੈਲੇਡਨ ਦੇ ਵਿੱਚ ਕਾਫੀ ਰੂਰਲ ਏਰੀਆ ਹੈਗਾ ਆ, ਇੱਕ ਨਵੀਂ ਮਿਊਨਿਸਪੈਲਿਟੀ। ਇਟਸ ਨਾਟ ਯੂਨੀਕ, ਬਹੁਤ ਮੈਂਬਰਸ ਆਫ ਪਾਰਲੀਮੈਂਟ ਹੈਗੇ ਆ ਜਿਹੜੇ ਕਈ ਵਾਰ 20-25 ਮਿਊਨਿਸਪੈਲਿਟੀਜ਼ ਨੂੰ ਰਿਪਰੈਜ਼ੈਂਟ ਕਰਦੇ ਹੈਗੇ ਆ ਨਾਰਦਰਨ ਏਰੀਆਜ਼ ਦੇ ਵਿੱਚ। ਸੋ ਫॉर ਮੀ ਇਟ ਵਿਲ ਬੀ ਨਿਊ ਕਿਉਂਕਿ ਮੈਂ ਕਦੇ 2 ਮਿਊਨਿਸਪੈਲਿਟੀਜ਼ ਨੂੰ ਰਿਪਰੈਜ਼ੈਂਟ ਡਾਇਰੈਕਟਲੀ ਨਹੀਂ ਕੀਤਾ, ਪਰ ਮੈਂ ਕਹੂੰਗੀ ਪਿਛਲੇ ਕੁਝ ਸਾਲਾਂ ਦੇ ਵਿੱਚ ਮੈਂ ਸਿਟੀ ਆਫ ਕੈਲੇਡਨ ਨੂੰ ਵੀ ਬਹੁਤ ਫੰਡਿੰਗ ਲੈ ਕੇ ਆਂਦੀ ਹੈਗੀ ਆ, ਹਾਊਸਿੰਗ ਐਕਸੈਲਰੇਟਰ ਫੰਡ, ਉਹਨਾਂ ਦਾ 2-3 ਰੈਕ ਸੈਂਟਰਸ ਰੈਨੋਵੇਸ਼ਨ ਕਰਨ ਲਈ funding federal ਲੈਂਦੀ ਹੈਗੀ ਆ, and many of their parks and as well. So I have a good relationship with the mayor of Caledon and with the councillors, and ਮੇਰੇ ਲਈ ridings don't matter as much, people matter. ਤੁਹਾਨੂੰ ਲੱਗਦਾ ਕਿ ਤੁਹਾਨੂੰ ਇੱਕ ਨਵੇਂ ਇਲਾਕੇ ਦੀ ਜ਼ਿੰਮੇਵਾਰੀ ਮਿਲ ਗਈ ਹੈ, ਜਿਸ ਦਾ ਜਿਹੜਾ ਨਵਾਂ ਇਲਾਕਾ ਤੁਹਾਡੇ ਤੇ ਪੂਰਾ ਭਰੋਸਾ ਕਰਕੇ ਤੇ ਜੇ ਤੁਹਾਨੂੰ ਵੋਟ ਕਰਦਾ ਤਾਂ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਨਵੇਂ ਇਲਾਕੇ ਲਈ? ਜ਼ਿੰਮੇਵਾਰੀ ਤਾਂ ਵਧੂਗੀ। obviously you have to deal with 2 different municipalities, 2 different councils, ਉਹਨਾਂ ਦੀਆਂ ਨੀਡਸ ਕੁਝ ਡਿਫਰੈਂਟ ਹੈਗੀਆਂ ਨੇ। ਬਰੈਂਪਟਨ ਦੀ ਨੀਡਸ, ਬਰੈਂਪਟਨ ਇੱਕ ਗਰੋਇੰਗ ਪਾਪੂਲੇਸ਼ਨ ਕਾਫੀ ਟਾਈਮ ਤੋਂ ਹੈਗਾ ਆ, ਉਹ ਇੱਕ ਨਿਊਲੀ ਗਰੋਇੰਗ ਪਾਪੂਲੇਸ਼ਨ ਹੈਗੀ ਆ, ਉਹਨਾਂ ਨੂੰ ਹਜੇ ਉਹ ਟ੍ਰਾਂਜ਼ਿਟ ਦਾ ਜਿਹੜਾ ਉਹਨਾਂ ਦੀ ਜਰਨੀ ਹੈਗੀ ਉਹਨੂੰ ਸ਼ੁਰੂ ਹੀ ਕਰ ਰਹੇ ਆ। ਇੱਥੇ ਆਪਾਂ ਦੇਖ ਰਹੇ ਹੈਗੇ ਬਰੈਂਪਟਨ ਦੇ ਵਿੱਚ ਵੀ ਟ੍ਰਾਂਜ਼ਿਟ ਨੂੰ ਨੈਕਸਟ ਲੈਵਲ ਤੇ ਕਿੱਦਾਂ ਲੈ ਕੇ ਜਾਣਾ ਹੈਗਾ, ਜਿਸ ਤਰ੍ਹਾਂ ਸਾਡੀ ਗਵਰਨਮੈਂਟ ਨੇ ਹੁਣੀ LRT ਦੀ ਇੱਕ ਬਹੁਤ ਵੱਡੀ ਅਨਾਊਂਸਮੈਂਟ ਕੀਤੀ ਹੈਗੀ ਆ, ਸੋ ਦੈਟ ਇੱਥੇ ਹਾਈ ਸਪੀਡ ਰੇਲ ਹੋ ਸਕੇ। It's good for the economy, it's good for our local businesses, and it's good for people to save time from getting back and forth from work to home. And so ਇਹਦੀ ਕਾਫੀ ਟਾਈਮ ਤੋਂ ਲੋੜ ਸੀਗੀ। ਬਰੈਂਪਟਨ ਦੇ ਵਿੱਚ ਤਾਂ ਹੁਣ ਇਲੈਕਟ੍ਰਿਕ ਬੱਸਿਸ ਵੀ ਚੱਲਦੀਆਂ ਹੈਗੀਆਂ ਨੇ, ਇੱਕ ਪਾਇਲਟ ਪ੍ਰੋਜੈਕਟ ਸੀਗਾ ਫਰਸਟ ਆਫ ਅ ਕਾਈਂਡ ਇਨ ਦ ਵਰਲਡ, ਜਿਹੜੀਆਂ ਬੱਸਿਸ ਨੇ ਉਹ ਮੇਡ ਇਨ ਕੈਨੇਡਾ ਹੈਗੀਆਂ ਨੇ। ਸੋ ਇਸ ਤਰ੍ਹਾਂ ਹੀ ਹੁਣ ਨਵਾਂ ਲੀਡਰ ਹੈਗਾ ਆ ਸਾਡਾ, ਐਂਡ ਨਵੇਂ ਲੀਡਰ ਦੇ ਥਰੂ ਸਾਡੀ ਇਹੀ ਸਾਡਾ ਵਿਜ਼ਨ ਹੈਗਾ ਆ ਵੀ ਅਸੀਂ ਆਪਦੀ ਇੰਡਸਟਰੀਜ਼ ਨੂੰ ਇਸ ਤਰ੍ਹਾਂ ਇੱਥੇ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਵਧਾ ਸਕੀਏ, ਸੋ ਦੈਟ ਜਿਹੜੀ ਆਪਣੀ ਅਮਰੀਕਾ 'ਤੇ ਰਿਲਾਇੰਸ ਸੀ ਇੱਕ ਟਾਈਮ ਦੀ, ਵਿਚ ਵਾਜ਼ਨਟ ਕਈ ਲੋਕ ਪੁੱਛਦੇ ਹੈਗੇ ਆ ਵੀ ਇੰਨੀ ਰਿਲਾਇੰਸ ਅਮਰੀਕਾ 'ਤੇ ਤੁਸੀਂ ਕਿਉਂ ਰੱਖੀ ਹੈਗੀ ਆ, ਉਹ ਵੀ ਆਪਣੇ 'ਤੇ ਇੰਨਾ ਹੀ ਰਿਲਾਈ ਕਰਦੇ ਸੀ। ਅਬਾਊਟ 35 ਡਿਫਰੈਂਟ ਸਟੇਟਸ, 36 ਆਈ ਬਲੀਵ, ਆਪਾਂ ਉਹਨਾਂ ਦਾ ਬਿਗੇਸਟ ਕਸਟਮਰ ਹੈਗੇ ਆ। ਉਹਨਾਂ ਨੇ ਵੀ ਕਿਤੇ ਹੋਰ ਨਹੀਂ ਕਸਟਮਰ ਲੱਭਿਆ ਕਿਉਂਕਿ ਆਪਣਾ ਰਿਲੇਸ਼ਨਸ਼ਿਪ ਇੰਨਾ ਵਧੀਆ ਸੀਗਾ ਅਮਰੀਕਾ ਦੇ ਨਾਲ। ਪਰ ਅਫਸੋਸ ਹੈਗਾ ਵੀ ਉਹਨਾਂ ਦਾ ਜੋ ਨਵਾਂ ਇਲੈਕਟਡ ਪ੍ਰੈਜ਼ੀਡੈਂਟ ਆ ਉਹਦੀ ਕੋਈ ਅਲੱਗ ਵਿਜ਼ਨ ਹੈਗੀ ਆ, ਐਂਡ ਉਸ ਰਿਲੇਸ਼ਨਸ਼ਿਪ ਦੇ ਵਿੱਚ ਉਹਨਾਂ ਨੇ ਕਾਫੀ ਹੁਣ ਚੇਂਜ ਰੱਖ ਲਿਆ ਹੈਗਾ ਆ, or they've changed the capacity of our relationship, and so we too are going to do things differently, and that's why we've brought on a new leader. ਜਿਵੇਂ ਤੁਸੀਂ ਕਹਿ ਰਹੇ ਹੋ ਕਿ ਟਰੰਪ ਸਾਹਿਬ ਦੀ ਆਪਣਾ ਅਲੱਗ ਵਿਜ਼ਨ ਹੈਗਾ, ਉਹ ਟੈਰਿਫ ਲਾ ਰਹੇ ਨੇ ਸਾਰੇ ਪਾਸੇ ਹੀ। ਮੰਨ ਲਓ ਕੈਨੇਡਾ ਦੇ ਟੈਰਿਫ ਲੱਗਦਾ ਤਾਂ ਮਹਿੰਗਾਈ ਵਧੇਗੀ, ਉਸ ਮਹਿੰਗਾਈ ਨੂੰ ਤੁਸੀਂ ਕਿਵੇਂ ਕੰਟਰੋਲ ਕਰੋਗੇ? ਕਿਉਂਕਿ ਲੋਕ ਤਾਂ ਕਹਿ ਰਹੇ ਨੇ ਕਿ ਕੈਨੇਡਾ ਦੇ ਵਿੱਚ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਹੈ। ਫਿਰ ਉਸ ਟੈਰਿਫ ਨੂੰ ਲੈ ਕੇ ਤੁਸੀਂ ਕਿਹੜੀ ਸਟ੍ਰੈਟਜੀ ਬਣਾਈ ਹੈ ਕਿ ਜਿਹਨੂੰ ਤੁਸੀਂ ਲੈ ਕੇ ਆਉਣ ਵਾਲੇ ਸਮੇਂ 'ਚ ਸਹੀ ਕਰ ਸਕੋਗੇ? We have to diversify our trade, right? Build our own things here. Prime Minister Mark Carney ਇਹੀ ਗੱਲ ਕਰ ਰਹੇ ਹੈਗੇ, ਉਹਨਾਂ ਦਾ ਤਾਂ ਹੀ ਪਹਿਲਾ ਵਿਜ਼ਿਟ ਉਹਨਾਂ ਦਾ ਯੂਰਪ ਨੂੰ ਸੀਗਾ, to meet with France, to meet with the UK. UK ਦੇ ਨਾਲ ਉਹਨਾਂ ਦਾ ਬਹੁਤ ਵਧੀਆ ਰਿਲੇਸ਼ਨਸ਼ਿਪ ਆ, ਉੱਥੇ ਦੇ ਬੈਂਕ ਦੇ ਉਹ ਗਵਰਨਰ ਰਹੇ ਹੈਗੇ ਆ, ਇੱਥੇ ਦੇ ਬੈਂਕ ਦੇ ਵੀ ਗਵਰਨਰ ਰਹੇ ਹੈਗੇ ਆ। ਫਿਸਕਲ ਪਾਲਿਸੀ ਨੂੰ ਉਹ ਬਹੁਤ ਚੰਗੀ ਤਰ੍ਹਾਂ ਅੰਡਰਸਟੈਂਡ ਕਰਦੇ ਹੈਗੇ ਆ, ਐਂਡ ਸਾਨੂੰ ਹੁਣ ਬਹੁਤ ਕਾਲਸ ਵੀ ਬਹੁਤ ਆ ਰਹੀਆਂ ਨੇ। ਜੋ ਟੈਰਿਫ ਦਾ ਪ੍ਰੋਸਪੈਕਟ ਕੈਨੇਡਾ ਐਂਡ ਮੈਕਸੀਕੋ 'ਤੇ ਪਹਿਲਾਂ ਲੱਗ ਰਿਹਾ ਸੀਗਾ, ਕਿਉਂਕਿ ਇਹ ਕਨਵਰਸੇਸ਼ਨ
ਮੁੜ ਤੋਂ ਹੀ ਸ਼ੁਰੂ ਹੋ ਗਈ ਸੀਗੀ ਪਰ ਹੁਣ ਕੁਝ ਦਿਨਾਂ ਤੋਂ ਜੋ ਬਾਕੀ ਦੁਨੀਆ ਤੇ ਟੈਰਿਫਸ ਲੱਗੇ ਨੇ ਨਾਓ ਦੇ ਆਰ ਕਮਿੰਗ ਟੂ ਦ ਟੇਬਲ ਐਂਡ ਦੇ ਵਾਂਟ ਟੂ ਵਰਕ ਵਿਦ ਕੈਨੇਡਾ ਕਿਉਂਕਿ ਦੇ ਨੋ ਵੀ ਕੈਨੇਡਾ ਇੱਕ ਰਿਲਾਇਬਲ ਪਾਰਟਨਰ ਹੈਗਾ ਆ ਕੈਨੇਡਾ ਦੀ ਜਿਹੜੀ ਚੀਜ਼ ਬਣੂਗੀ ਉਹ ਇੱਕ ਵਧੀਆ ਹਾਈ ਸਟੈਂਡਰਡ ਦੀ ਚੀਜ਼ ਹੋਊਗੀ ਸਾਡੀ ਲੇਬਰ ਸਭ ਤੋਂ ਵਧੀਆ ਹੈਗੀ ਆ ਦੁਨੀਆ ਦੀ ਮੋਸਟ ਪੜ੍ਹੇ ਲਿਖੇ ਲੋਕ ਇਸ ਕੰਟਰੀ ਦੇ ਵਿੱਚ ਹੈਗੇ ਨੇ and we have good relationships with those allies so there's trust we have a good justice system ਇੱਥੇ ਇਸ ਮੁਲਕ ਦੇ ਵਿੱਚ ਉਸ you will not find corruption ਬਿਜ਼ਨਸ ਕਰਨਾ ਬੜਾ ਈਜ਼ੀ ਹੈਗਾ ਆ ਬਹੁਤ ਮੁਲਕਾਂ ਦੇ ਵਿੱਚ ਤੁਸੀਂ ਦੇਖਦੇ ਹੈਗੇ ਹੋ ਸਾਡੇ ਖੁਦ ਦੀਆਂ ਕੈਨੇਡੀਅਨ ਕੰਪਨੀਆਂ ਕਈ ਵਾਰ ਕਹਿੰਦੀਆਂ ਹੈਗੀਆਂ ਨੇ ਵੀ ਉੱਥੇ ਬਿਜ਼ਨਸ ਕਰਨਾ ਮੁਸ਼ਕਿਲ ਹੈਗਾ ਆ ਐਂਡ ਦੈਟਸ ਸਮਥਿੰਗ ਵੀ ਆਲਵੇਜ਼ ਲੁੱਕ ਫॉर ਇਨ ਆਰ ਟ੍ਰੇਡ ਐਗਰੀਮੈਂਟਸ ਵੀ ਇੱਕ ਇੰਡੀਪੈਂਡੈਂਟ ਜੁਡੀਸ਼ੀਅਲ ਸਿਸਟਮ ਹੋਣਾ ਚਾਹੀਦਾ ਤੁਸੀਂ ਬਰੈਂਪਟਨ ਦੀ ਗੱਲ ਕੀਤੀ ਸੀ ਰੂਬੀ ਜੀ ਬਰੈਂਪਟਨ ਦੇ ਵਿੱਚ ਆਮ ਤੌਰ ਤੇ ਗੋਲੀ ਕਿਤੇ ਚੱਲ ਜਾਂਦੀ ਹੈ ਕਿਤੇ ਕੋਈ ਡੈਥ ਹੋ ਜਾਂਦੀ ਗੋਲੀ ਦੇ ਨਾਲ ਲਾਈਕ ਗੈਂਗਸਟਰ ਵਾਲਾ ਸਿਸਟਮ ਜਿਹੜਾ ਬਰੈਂਪਟਨ 'ਚ ਬਣਦਾ ਜਾ ਰਿਹਾ ਉਹਦੇ ਬਾਰੇ ਲੋਕ ਬਹੁਤ ਗੱਲਾਂ ਕਰ ਰਹੇ ਨੇ ਉਹਨੂੰ ਰੋਕਣ ਦੇ ਲਈ ਕੋਈ ਨਵੇਂ ਕਾਨੂੰਨ ਬਣੇਗਾ ਕੋਈ ਸਖਤੀ ਲਾਗੂ ਕੀਤੀ ਜਾਏਗੀ ਜਾਂ ਤੁਹਾਡਾ ਆਉਣ ਵਾਲੇ ਸਮੇਂ ਵਿੱਚ ਜੇ ਤੁਹਾਡੀ ਸਰਕਾਰ ਬਣਦੀ ਹੈ ਤੇ ਜਿਹੜਾ ਇਹ ਕ੍ਰਾਈਮ ਹੈ ਬਰੈਂਪਟਨ ਦੇ ਵਿੱਚ ਜਾਂ ਕਾਰ ਰੋਬਰੀ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੇ ਤੁਹਾਡੀ ਸਰਕਾਰ ਆਉਂਦੀ ਤੇ ਕੀ ਸਟ੍ਰੈਟਜੀ ਤੁਹਾਡੀ ਸੋ ਪੈਂਡੈਮਿਕ ਤੋਂ ਬਾਅਦ ਆਟੋ ਥੈਫਟ ਕਾਫੀ ਇਨਕਰੀਜ਼ ਹੋਇਆ ਹੈਗਾ ਆ there was a sharp increase. We also saw that manufacturers जो cars बनाਉਂਦੇ ਸੀਗੇ ਉਹ shut down ਸੀ ਉਸ time ਤੇ for the first time ਮੈਂ ਆਪਦੀ ਲਾਈਫਟਾਈਮ ਦੇ ਵਿੱਚ ਦੇਖਿਆ ਹੈਗਾ ਆ ਬਹੁਤ ਹੈਰਾਨਗੀ ਦੀ ਗੱਲ ਸੀ ਵੀ ਯੂਜ਼ਡ ਕਾਰਸ ਨਵੀਆਂ ਕਾਰਾਂ ਨਾਲੋਂ ਜ਼ਿਆਦਾ ਮਹਿੰਗੀਆਂ ਵਿਕਣ ਲੱਗ ਗਈਆਂ ਉਹਦੇ ਵਿੱਚ ਜਿਹੜੀਆਂ ਕ੍ਰਿਮੀਨਲ ਆਰਗੇਨਾਈਜੇਸ਼ਨਸ ਨੇ ਦੇ ਆਰ ਆਬਵੀਅਸਲੀ ਯੂਜ਼ਿੰਗ ਵਲਨਰੇਬਲ ਪੀਪਲ ਯੰਗ ਪੀਪਲ ਇਨ देयर ਕ੍ਰਾਈਮਸ ਪਰ ਉਹਨਾਂ ਦਾ ਜਿਹੜਾ ਖਾਸ ਕਰਕੇ ਫੋਕਸ ਮੁੜ ਕੇ ਕਾਰਾਂ ਤੇ ਆ ਗਿਆ ਹੈਗਾ ਆ ਵੀ ਨੋ ਦੈਟ ਕ੍ਰਿਮੀਨਲ ਆਰਗੇਨਾਈਜੇਸ਼ਨਸ ਆਪਰੇਟ by doing trade of drugs, contraband, guns, and other illicit activities. ਪਰ ਉਹਨਾਂ ਦਾ ਖਾਸ ਕਰਕੇ profit margin I guess ਉਹਨਾਂ ਨੂੰ ਲੱਗਿਆ ਵੀ automobiles ਦੇ ਵਿੱਚ ਹੈਗਾ ਇਸ ਵਕਤ ਕਿਉਂਕਿ cars ਕਿਤੇ ਦੁਨੀਆ ਤੇ shortage ਬਹੁਤ ਆ ਗਈ ਸੀ ਉਹਨਾਂ ਨੂੰ ਖਾਸ ਕਰਕੇ ਆਪਾਂ ਦੇਖ ਰਹੇ ਹੈਗੇ ਆ ਵੀ ਜਾਂ ਉਹਨਾਂ ਦਾ provincial connections ਦੇ ਥਰੂ ਵੀ ਕੁਝ ਰਿਪੋਰਟਿੰਗ ਹੋਈ ਹੈਗੀ ਆ ਵੀ ਰੀਵਿਨ ਕਰਕੇ ਕਾਰਾਂ ਜਾਂ ਤਾਂ ਅਕ੍ਰੋਸ ਕੈਨੇਡਾ ਵੇਚੀਆਂ ਜਾਂਦੀਆਂ ਸੀ ਜਾਂ ਉਹਨਾਂ ਨੂੰ ਐਕਸਪੋਰਟ ਕੀਤਾ ਜਾਂਦਾ ਸੀਗਾ ਹੋਰਾਂ ਮਾਰਕੀਟਸ ਨੂੰ ਐਂਡ ਸੋ ਦੈਟ ਇਨਕਰੀਜ਼ਡ ਸੋ ਵੀ ਮੇਡ ਸ਼ੋਰ ਵੀ ਅਸੀਂ ਸਾਰੇ ਲੈਵਲਸ ਨੂੰ ਕਨਵੀਨ ਕਰਕੇ ਪ੍ਰੋਵਿੰਸ਼ੀਅਲ ਗਵਰਨਮੈਂਟਸ ਨੂੰ ਐਂਡ ਪੁਲਿਸ ਡਿਪਾਰਟਮੈਂਟਸ ਨੂੰ ਵੀ ਇਹਨਾਂ ਦਾ ਇੱਕ ਹਿੱਲਾ ਐਂਡ ਸੋਲੂਸ਼ਨ ਲੱਭੀਏ ਆਟੋ ਮੈਨੂਫੈਕਚਰਰਸ ਨਾਲ ਵੀ ਗੱਲਬਾਤ ਕੀਤੀ ਹੈਗੀ ਆ ਸੋ ਦੈਟ ਆਟੋ ਮੈਨੂਫੈਕਚਰਰਸ ਵੀ ਆਪਦੇ ਹਿੱਸੇ ਦਾ ਇਸ ਪ੍ਰੋਬਲਮ ਦੇ ਵਿੱਚ ਸੋਲੂਸ਼ਨ ਬਣਨ ਹੋ ਇੱਕ ਕਿਉਂਕਿ ਬਹੁਤ ਟਾਈਪਸ ਆਫ ਡਿਟੈਕਸ਼ਨ ਡਿਵਾਈਸਿਸ ਹੈਗੀਆਂ ਨੇ ਜਿਹੜੀਆਂ ਤੁਸੀਂ ਕਾਰਾਂ ਦੇ ਵਿੱਚ ਪਾ ਸਕਦੇ ਹੋ ਟੈਕਨੋਲੋਜੀ ਸੋ ਦੈਟ ਉਹ ਕਾਰਾਂ ਚੋਰੀ ਨਾ ਹੋਣ ਪਰ ਔਨ ਟਾਪ ਆਫ ਦੈਟ ਜੋ ਫੈਡਰਲ ਜ਼ਿੰਮੇਵਾਰੀ ਹੈਗੀ ਆ ਅਸੀਂ ਇੱਥੇ ਪੋਰਟਸ ਤੇ ਸਕਰੀਨਿੰਗ ਡਿਵਾਈਸਿਸ ਲਾਈਆਂ ਹੈਗੀਆਂ ਨੇ ਬਾਰਡਰ ਜੋ ਹੈਗਾ ਆ ਉਹਨੂੰ ਵੀ ਐਕਸਟਰਾ ਰਿਸੋਰਸਿਸ ਦਿੱਤੇ ਹੈਗੇ ਨੇ ਐਂਡ ਬਹੁਤ ਚਿਰ ਤੋਂ ਜਿਹੜਾ ਫੋਕਸ ਸੀਗਾ ਇਟ ਵਾਸ ਆਲਵੇਜ਼ ਔਨ ਇਨਸਪੈਕਟਿੰਗ ਤੇ ਜ਼ਿਆਦਾ ਆਪਣਾ ਮੈਨ ਪਾਵਰ ਉਸ ਚੀਜ਼ ਤੇ ਲਾਉਣਾ ਵੀ ਜਿਹੜੀ ਕੈਨੇਡਾ ਦੇ ਵਿੱਚ ਆ ਰਹੀ ਆ ਉਹਨੂੰ ਇਨਸਪੈਕਟ ਕਰਨਾ ਉਹਨੂੰ ਦੇਖਣਾ ਐਂਡ ਇਹ ਸਿਰਫ ਸਾਡੀ ਗਵਰਨਮੈਂਟ ਦੀ ਪਾਲਿਸੀ ਨਹੀਂ ਸੀ ਇਹ ਮੈਨੀ ਡਿਫਰੈਂਟ ਗਵਰਨਮੈਂਟਸ ਕੰਜ਼ਰਵੇਟਿਵਸ ਐਂਡ ਲਿਬਰਲਸ ਦੀ ਇਹ ਪਾਲਿਸੀ ਰਹੀ ਹੈਗੀ ਹੈ ਕਿਉਂਕਿ ਕੈਨੇਡਾ ਦਾ ਸਭ ਤੋਂ ਵੱਡਾ ਖਤਰਾ ਇਹ ਹੈਗਾ ਆ ਐਂਡ ਅੱਜ ਵੀ ਉਹੀ ਹੈਗਾ ਵੈਸੇ ਵੀ ਜੋ ਚੀਜ਼ ਬਾਹਰੋਂ ਅਮਰੀਕਾ ਤੋਂ ਗਨਸ ਜੋ ਆ ਰਹੀਆਂ ਹੈਗੀਆਂ ਨੇ ਜੋ ਡਰੱਗਸ ਅਮਰੀਕਾ ਤੋਂ ਆਉਂਦੇ ਹੈਗੇ ਆ whether they come through from other countries but they come through the United States and that is the biggest risk to our citizens so obviously that has to be a focus ਪਰ ਜਦੋਂ ਕਾਰ ਹਾਈਜੈਕਿੰਗਸ ਹੋਣ ਲੱਗੀਆਂ ਨੇ ਉਹ ਵੀ ਇੱਕ ਰਿਸਕ ਬਣ ਗਿਆ ਹੈਗਾ ਆਪਣੀ ਕਮਿਊਨਿਟੀ ਲਈ ਸੋ we have to now what we have done is instructed CBSA to make sure ਵੀ ਉਹਦੇ ਤੇ ਵੀ resources spend ਕੀਤੇ ਜਾਣ ਜਿਹੜੀ ਚੀਜ਼ ਬਾਹਰ ਜਾ ਰਹੀ ਹੈਗੀ ਆਪਣੇ ਮੁਲਕ ਚੋਂ ਐਂਡ ਉਹਦੇ ਕਰਕੇ ਹੁਣ ਕਾਫੀ ਸਕਸੈਸ ਮਿਲਿਆ ਵੀ ਹੈਗਾ ਪੀਲ ਰੀਜਨਲ ਪੁਲਿਸ ਨੂੰ and our border security agencies and the RCMP ਬਹੁਤ ਕੰਟੇਨਰਸ ਬਹੁਤ ਆਟੋ ਥੈਫਟ ਰਿਕਵਰ ਹੋ ਰਹੀ ਹੈਗੀ ਆ 17% ਆਟੋ ਥੈਫਟ ਡਾਊਨ ਚਲੀ ਗਈ ਹੈਗੀ ਆ since these measures have been in place and ਇਹਦੇ ਤੇ ਇਸ ਤਰ੍ਹਾਂ ਹੀ ਕੰਮ ਕਰਦੇ ਰਹਾਂਗੇ ਕਾਨੂੰਨ ਵੀ ਸਖਤ ਕਰ ਦਿੱਤੇ ਹੈਗੇ ਅੱਗੇ ਨਾਲੋਂ ਜੋ ਪੈਨਲਟੀ ਹੁੰਦੀ ਸੀ 10 ਸਾਲ ਦੀ ਉਹਨੂੰ 14 ਸਾਲ ਕੀਤਾ ਗਿਆ ਹੈਗਾ ਆਟੋ ਥੈਫਟ ਦੇ ਲਈ this is really important and we want to make sure ਵੀ ਜਿਹੜੇ ਰੂਟ ਆਫ ਦਾ ਪ੍ਰੋਬਲਮ ਹੈਗੇ ਨੇ ਕ੍ਰਿਮੀਨਲ ਆਰਗੇਨਾਈਜੇਸ਼ਨਸ ਉਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ ਜੀ ਸਿਵਲ ਮੈਟਰ ਦਾ ਵੀ ਬੜਾ ਜ਼ਿਕਰ ਆਉਂਦਾ ਸਿਵਲ ਮੈਟਰ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਆਇਆ ਕਿ ਕਈਆਂ ਨੇ ਫੇਕ ਜਿਹੜਾ ਵਾ ਚਾਰਜ ਕੀਤਾ ਭਾਵੇਂ ਉਹ ਲੜਕੀ ਵੱਲੋਂ ਕੀਤਾ ਗਿਆ ਭਾਵੇਂ ਲੜਕੇ ਵੱਲੋਂ ਕੀਤਾ ਗਿਆ ਤੇ ਇਹਦੇ ਵਾਸਤੇ ਕੀ ਕੋਈ ਇਨਵੈਸਟੀਗੇਸ਼ਨ ਜਿਹੜੀ ਹੈ ਮੰਨ ਲਓ ਲੜਕੀ ਵੱਲੋਂ ਕੋਈ ਫੇਕ ਜਿਹੜਾ ਚਾਰਜ ਕੀਤਾ ਜਾਂਦਾ ਆ
ਕੋਈ ਇਨਵੈਸਟੀਗੇਸ਼ਨ ਦਾ ਕੋਈ ਨਵਾਂ ਕਾਨੂੰਨ ਬਣਾਇਆ ਗਿਆ ਕਿ ਜਾਂ ਉਹ ਪਹਿਲੇ ਵਾਲੇ ਚੱਲੇਗਾ ਜੀ? ਜਿਵੇਂ ਕਿ ਲੜਕੀ ਵੱਲੋਂ ਚਾਰਜ ਲਾ ਦਿੱਤਾ ਜਾਂਦਾ ਸੀ ਤੇ ਪਰ ਉਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਲੜਕੇ ਵੱਲੋਂ ਬਹੁਤ ਘੱਟ ਕੀਤੀ ਜਾਂਦੀ ਸੀ ਲੜਕੇ ਦੀ So ਸਾਈਡ it's a policing matter. जो पुलिस इन्वेस्टिगेट करती है, पुलिस एविडेंस कलैक्ट करती है, वो चीज़ एक प्रोविंशियल कोर्ट दे विच आंदी है, पुलिस प्रोविंस से थल्ले आंदी हैगी आ. सो इस चीज़ ते मेरे को ज़्यादा कमेंट कोई है नहीं गा. आई होप द पुलिस विल डू देयर वर्क एंड दे विल इन्वेस्टिगेट ऑल क्राइम्स. आई रियली वुड होप टू दैट I think I've seen a little bit of a change in some time क्योंकि जो response rate सीगा पुलिस दा वो काफ़ी high हो गया सीगा. I haven't seen that for most of my time, so it is important भी अपनी province या इस चीज़ दे विच funding cut ना करे. क्राउन अटर्नीज चाहिए हैगे वधिया ਜਿਹੜੇ ਇਸ ਚੀਜ਼ ਨੂੰ prosecute ਕਰ ਸਕਣ. ਐਂਡ ਆਫ ਕੋਰਸ ਜਿਹੜਾ ਡਿਫੈਂਡੈਂਟ ਹੈਗਾ they hire their own or they have public defenders that are given to them legal aid. ਪਰ these are all provincial matters and I hope that Dagford ਦੀ ਜਿਹੜੀ ਸਰਕਾਰ ਹੈਗੀ ਇਸ ਦੇ ਨਾਲ ਡੀਲ ਕਰੂਗੀ. ਅੱਛਾ ਜੀ, ਇਮੀਗ੍ਰੇਂਟ ਦੇ ਮੁੱਦੇ ਤੇ ਕਈ ਕਾਲਜ ਐਸੇ ਨੇ ਜਿਨ੍ਹਾਂ ਨੇ ਫੇਕ ਦੇ ਸਟੂਡੈਂਟ ਜਿਹੜੇ ਨੇ ਉਹਨਾਂ ਦੇ ਦਾਖਲੇ ਕਰਕੇ ਤੇ ਉਹਨਾਂ ਸਟੂਡੈਂਟਸ ਨੂੰ ਇੱਥੇ ਸੱਦ ਲਿਆ, ਪਰ ਬਾਅਦ ਵਿੱਚ ਜਦੋਂ ਸਕੂਲ ਕਾਲਜ ਸਟੂਡੈਂਟ ਕਾਲਜ ਦੇ ਵਿੱਚ ਗਏ ਤਾਂ ਉਹਨਾਂ ਨੂੰ ਕਾਫੀ ਮੁਸ਼ਕਲ ਆਈ ਉਸ ਚੀਜ਼ ਨੂੰ ਲੈ ਕੇ. ਜਿਵੇਂ ਕਾਫੀ ਫੇਕ ਕਾਲਜ ਨੇ ਜਿਨ੍ਹਾਂ ਨੇ ਉਹਨਾਂ ਦਾਖਲਾ ਲਿਆ ਸਟੂਡੈਂਟਸ ਨੇ ਤੇ ਕਾਫੀ ਪੈਸੇ ਲੈ ਕੇ ਆਏ. ਉਹ ਜਿਹੜੇ ਕਾਲਜ ਨੇ ਉਹਨਾਂ ਨੂੰ ਸ਼ਨਾਖਤ ਕਰਕੇ ਤੁਸੀਂ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਦਾ ਕੋਈ ਨਵਾਂ ਕਾਨੂੰਨ ਬਣਾਉਣ ਦੀ ਸੋਚੇ ਬਾਰੇ? So I haven't heard cases where the college was fake, but definitely जो मुद्दा पहला उठिया सीगा ਇਹ ਹੋ ਵੀ ਸਕਦਾ ਜੋ ਤੁਸੀਂ ਕਹਿ ਰਹੇ ਹੈਗੇ, ਪਰ colleges are regulated and universities and public schools by the province. So ਉਹਦੇ ਤੇ ਜੇ ਕੋਈ ਐਕਸ਼ਨ ਲੈਣਾ ਉਹ ਸਿਰਫ province ਲੈ ਸਕਦਾ ਹੈਗਾ ਆ. ਫੈਡਰਲ ਕੋਈ jurisdiction ਹੈ ਨਹੀਂਗਾ colleges ਦੇ ਉੱਤੇ. college ਉਹਨੂੰ ਲਾਇਸੈਂਸ ਕਰਦਾ ਸਕੂਲ ਨੂੰ, college ਦਿੰਦਾ ਹੈਗਾ ਓਨਰ ਨੂੰ ਲਾਇਸੈਂਸ, ਕਾਲਜ ਜਾ ਕੇ ਦੇਖਦਾ ਹੈਗਾ. ਆਈ ਮੀਨ ਪ੍ਰੋਵਿੰਸ ਜਾ ਕੇ ਪ੍ਰੋਵਿੰਸ ਦਿੰਦਾ ਹੈਗਾ ਉਹਨਾਂ ਨੂੰ ਲਾਇਸੈਂਸ. ਪ੍ਰੋਵਿੰਸ ਜਾ ਕੇ ਦੇਖ ਸਕਦਾ. ਉਹਨਾਂ ਕੋਲ ਇੰਸਪੈਕਟਰ ਨੇ ਪ੍ਰੋਵਿੰਸ਼ੀਅਲ ਐਜੂਕੇਸ਼ਨ ਲਈ ਦੇਖਣ ਨੂੰ ਵੀ ਉੱਥੇ ਸਕੂਲ ਚੱਲ ਰਿਹਾ ਹੈਗਾ ਜਾਂ ਨਹੀਂ ਚੱਲ ਰਿਹਾ ਹੈਗਾ. ਮੈਨੂੰ ਲੱਗਦਾ ਕਿਤੇ ਜ਼ਿਆਦਾ ਗ੍ਰੀਡ ਹੋ ਗਈ ਹੈਗੀ. ਪ੍ਰਾਈਵੇਟਾਈਜੇਸ਼ਨ ਵੀ ਨਹੀਂ ਹਮੇਸ਼ਾ ਹੀ ਜਿਹੜੇ ਸੋਸ਼ਲ ਮੀਡੀਆ ਤੇ ਵੀ ਸਾਹਮਣੇ ਆਏ ਨੇ. ਕੰਜ਼ਰਵੇਟਿਵਸ ਦਾ ਹਮੇਸ਼ਾ ਧਿਆਨ ਪ੍ਰਾਈਵੇਟਾਈਜੇਸ਼ਨ ਵੀ ਨਹੀਂ ਰਿਹਾ ਹੈਗਾ. ਸੋ ਪ੍ਰਾਈਵੇਟ ਕਾਲਜਸ ਇੱਥੇ ਹੱਦ ਤੋਂ ਵੱਧ ਲੋੜ ਤੋਂ ਵੱਧ ਵੱਧ ਗਏ ਹੈਗੇ ਨੇ. ਇੱਥੇ ਕੰਜ਼ਰਵੇਟਿਵ ਸਰਕਾਰ ਜੋ ਪ੍ਰੋਵਿੰਸ ਦੀ ਹੈਗੀ, ਆਈ ਵਿਲ ਸੇ ਦਿਸ ਵੈਰੀ ਕਲੀਅਰਲੀ ਵੀ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਸੀ. ਬਰੈਂਪਟਨ ਦੇ ਵਿੱਚ ਉਹਨਾਂ ਨੇ ਆ ਕੁਛ ਸਾਲਾਂ ਦੇ ਵਿੱਚ 80-90 ਸਕੂਲ ਖੋਲ੍ਹ ਦਿੱਤੇ ਹੈਗੇ ਆ ਪ੍ਰਾਈਵੇਟ. ਇਹ ਇੰਨੀ ਪਾਪੂਲੇਸ਼ਨ ਇੱਥੇ ਹੈ ਨਹੀਂ ਗੀ ਵੀ ਉਹ ਸਕੂਲਸ ਦੇ ਵਿੱਚ ਜਾਣ ਲਈ ਨਾ ਕਿਸੇ ਨੇ ਸਕੂਲਾਂ ਬਾਰੇ ਕਦੇ ਸੁਣਿਆ ਹੈਗਾ. ਸੋ ਆਈ ਵੁੱਡ ਹੋਪ ਵੀ ਉਹ ਇਸ ਲਾਇਸੈਂਸਿਸ ਨੂੰ ਸਸਪੈਂਡ ਐਂਡ ਰਿਵੋਕ ਐਂਡ ਕੈਂਸਲ ਕਰਨ, ਕਿਉਂਕਿ ਉਹ ਕਾਲਜਸ ਜੋ ਹੈਗੇ ਆ ਉਹ ਸਿਰਫ ਇੰਟਰਨੈਸ਼ਨਲ ਸਟੂਡੈਂਟਸ ਲੈ ਕੇ ਆਉਂਦੇ ਹਨ. ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀ ਜਿਹੜੀ ਲੈਵਲ ਦੀ ਪੜ੍ਹਾਈ ਮਿਲਣੀ ਚਾਹੀਦੀ ਹੈ ਉਹ ਨਹੀਂ ਮਿਲਦੀ. ਇਨ ਟਰਮਸ ਆਫ ਫੇਕ ਇਸ਼ੂਜ਼ ਇਹ ਇਸ਼ੂ ਜ਼ਰੂਰ ਉੱਠਿਆ ਸੀਗਾ ਫੈਡਰਲ ਲੈਵਲ ਤੇ, ਜੋ ਫੇਕ ਲੈਟਰਸ ਮਿਲ ਰਹੀਆਂ ਸੀਗੀਆਂ. ਫੇਕ ਲੈਟਰਸ ਦੇ ਤੌਰ ਤੇ ਕਾਲਜਸ ਤਾਂ ਅਸਲੀ ਸੀਗੇ, ਪਰ ਜਦੋਂ ਉਹ ਕਾਲਜਸ ਦੇ ਆਉਂਦੇ ਸੀਗੇ ਉਹ ਐਡਮਿਸ਼ਨ ਲੈਟਰ ਫੇਕ ਸੀਗੀ ਐਂਡ ਉਹਦੇ ਵਿੱਚ ਕੁਛ ਏਜੰਟਸ ਇਨਵੋਲਵਡ ਸੀਗੇ. ਸੋ ਇੱਕ ਏਜੰਟ ਨੂੰ ਅਰੈਸਟ ਵੀ ਕੀਤਾ ਗਿਆ ਸੀਗਾ, ਉਹਦੇ ਤੇ ਮੁਕੱਦਮਾ ਚੱਲ ਰਿਹਾ ਸੀ. I got heavily involved in that issue as well, and ਉਹ ਜਿਹੜੇ ਸਟੂਡੈਂਟਸ ਦਾ ਫਾਇਦਾ ਲਿਆ ਗਿਆ ਸੀ ਉਹਨਾਂ ਨੂੰ ਸਪੋਰਟ ਕੀਤਾ ਗਿਆ ਹੈਗਾ. ਐਂਡ ਵੀ ਮੇਡ ਸ਼ੋਰ ਦੈਟ ਉਹਨਾਂ ਨੂੰ ਜੋ ਉਹਨਾਂ ਦੀ ਜੋ ਸਟੇ ਹੈਗੀ ਆ ਉਹਨਾਂ ਨੂੰ ਇੱਕ ਐਕਸੈਪਸ਼ਨ ਮਿਲੇ ਸੋ ਦੈਟ ਉਹ ਗਾਹਾਂ ਇੱਕ ਫੇਅਰ ਤਰੀਕੇ ਦੇ ਨਾਲ PR ਲਈ ਅਪਲਾਈ ਕਰ ਸਕਣ. ਹੈਲਥ ਨੂੰ ਲੈ ਕੇ ਤੁਹਾਡੀ ਕੀ ਸਟ੍ਰੈਟਜੀ ਹੈ? ਕਿਉਂਕਿ ਹੈਲਥ ਦੇ ਵਿੱਚ ਵੀ ਕਈ ਵੀ ਕਹਿੰਦੇ ਕਿ ਡਾਕਟਰ ਜਾਂ ਨਰਸਸ ਦੀ ਬਹੁਤ ਇੱਥੇ ਲੋੜ ਹੈਗੀ ਆ ਤੇ ਉਹ ਲੋੜ ਨੂੰ ਫਿਰ ਪੂਰਾ ਕੀਤਾ ਜਾਵੇਗਾ, ਜਿਹੜੀ ਕਮੀ ਉਹਨੂੰ ਦੂਰ ਕੀਤਾ ਜਾਵੇਗਾ ਜੀ ਤੁਹਾਡੀ ਗਵਰਨਮੈਂਟ ਹੋਣ ਦੇ? ਹੁਣੀ ਅਸੀਂ ਇੱਕ ਅਨਾਊਂਸਮੈਂਟ ਕਰਕੇ ਹਟੇ ਹੈਗੇ ਹਾਂ. ਸੋ ਹੈਲਥ ਕੇਅਰ ਵੀ ਜੋ ਸਰਵਿਸਿਜ਼ ਜਾਂ ਪ੍ਰੋਵਿੰਸ ਥੱਲੇ ਆਉਂਦੇ ਹੈਗੇ ਆ, ਬਟ ਵੀ ਹੈਵ ਇਨਕਰੀਜ਼ ਦੀ ਅਮਾਊਂਟ ਆਫ ਫੰਡਿੰਗ ਦੈਟ ਵੀ ਗਿਵ ਫॉर ਹੈਲਥ ਕੇਅਰ. ਨਵੀਂ ਐਗਰੀਮੈਂਟ ਸਾਈਨ ਕੀਤੀਆਂ ਗਈਆਂ ਹੈਗੀਆਂ ਨੇ ਪ੍ਰੋਵਿੰਸਿਸ ਦੇ ਨਾਲ. ਪਰ ਆਈ ਵੁੱਡ let your viewers know ਵੀ ਜੇ ਇੱਕ ਹਸਪੀਟਲ ਹੋਰ ਚਾਹੀਦਾ ਹੈਗਾ ਬਰੈਂਪਟਨ 'ਚ, ਜੋ ਆਈ ਟਰੂਲੀ ਬਲੀਵ ਵੀ ਇੱਕ ਤੀਜਾ ਹਸਪੀਟਲ ਬਣਨਾ ਚਾਹੀਦਾ. ਦੂਜੇ ਦੀ ਹੁਣ ਗਰਾਊਂਡ ਬ੍ਰੇਕਿੰਗ ਕੀਤੀ ਗਈ ਹੈਗੀ ਆ, ਪਰ ਆਈ ਥਿੰਕ ਵੀ ਆਰ ਵੈਰੀ ਲੇਟ ਔਨ ਦੈਟ. ਤੀਜੇ ਦੀ ਗਰਾਊਂਡ ਬ੍ਰੇਕਿੰਗ ਕੀਤੀ ਜਾਣੀ ਚਾਹੀਦੀ ਸੀਗੀ. ਐਂਡ ਸੋ ਹੋਪਫੁਲੀ ਪ੍ਰੋਵਿੰਸ ਤੁਹਾਡੀ ਗੱਲ ਸੁਣੂਗਾ. ਮੇਬੀ ਤੁਸੀਂ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਇਹ ਗੱਲ ਰੇਜ਼ ਕੀਤੀ ਹੋਵੇ, ਜੋ ਪ੍ਰੋਵਿੰਸ਼ੀਅਲ ਕੈਂਡੀਡੇਟਸ ਤੁਹਾਡੇ ਕੋਲ ਆ ਰਹੇ ਸੀਗੇ ਵੀ ਇੱਥੇ ਇੱਕ ਹੋਰ ਹਸਪੀਟਲ ਦੀ ਲੋੜ ਹੈਗੀ ਆ. ਡਾਕਟਰਸ ਜੋ ਫੈਡਰਲ ਹੈਲਥ ਮਿਨਿਸਟਰ ਨੇ ਹੁਣ ਅਨਾਊਂਸ ਕਰਕੇ ਹਟੇ ਹੈਗੇ ਨੇ ਵੀ ਜਿਹੜੇ
ਅਮਰੀਕਨ ਐਜੂਕੇਟਿਡ ਡਾਕਟਰਸ ਹੈਗੇ ਨੇ ਵੀ ਉਹ ਬਿਨਾਂ ਕੋਈ ਐਕਸਟਰਾ ਐਗਜ਼ਾਮਸ ਕਰਨ ਤੋਂ ਜਾਂ ਐਕਸਟਰਾ ਕੁਆਲੀਫਿਕੇਸ਼ਨਸ ਇੱਥੇ ਮੀਟ ਕਰਨ ਤੋਂ ਵਾਪਸ ਕੈਨੇਡਾ ਆ ਸਕਦੇ ਹੈਗੇ। ਆਈ ਥਿੰਕ ਦਿਸ ਇਜ਼ ਗੋਇੰ ਟੂ ਬੀ ਗ੍ਰੇਟ ਫॉर ਅ ਲੋਟ ਆਫ ਕੈਨੇਡੀਅਨਸ, ਕਿਉਂਕਿ ਆਪਣੇ ਬਹੁਤ ਕੈਨੇਡੀਅਨ ਬੱਚੇ ਹੈਗੇ ਨੇ ਜਿਹੜੇ ਉੱਥੇ ਜਾ ਕੇ ਆਪਣੀ ਰੈਜ਼ੀਡੈਂਸੀ ਜਾਂ ਮੈਡੀਕਲ ਸਕੂਲ ਅਮਰੀਕਾ 'ਚ ਵਿੱਚ ਕਰਦੇ ਹੈਗੇ ਆ, ਐਂਡ ਨਾਓ ਦੇ ਵਿਲ ਬੀ ਏਬਲ ਟੂ ਈਜ਼ੀਲੀ ਕਮ ਬੈਕ ਟੂ ਕੈਨੇਡਾ ਐਂਡ ਪ੍ਰੈਕਟਿਸ ਮੈਡੀਸਨ ਹੇਅਰ। ਸੋ ਆਈ ਥਿੰਕ ਦੈਟ ਵਿਲ ਮੇਕ ਅ ਬਿਗ ਡਿਫਰੈਂਸ। ਲਿਬਰਲ ਸਰਕਾਰ ਬਣਦੀ ਹੈ ਤਾਂ ਤੁਹਾਡੀ ਸਰਕਾਰ ਵੱਲੋਂ ਕਿੰਨੇ ਘਰ ਬਣਾਉਣ ਦੇ ਲਈ ਜਿਹੜਾ ਲੋ ਇਨਕਮ ਦਾ ਜਿਹੜਾ ਸਿਸਟਮ ਉਹ ਪ੍ਰੋਵਾਈਡ ਕੀਤਾ ਜਾਏਗਾ ਜੀ? ਹਾਂਜੀ, ਬਹੁਤ ਦਹਾਕਿਆਂ ਤੋਂ ਬਾਅਦ ਫੈਡਰਲ ਗਵਰਨਮੈਂਟ ਵਾਪਸ ਹਾਊਸਿੰਗ ਅਫੋਰਡੇਬਲ ਹਾਊਸਿੰਗ ਦੇ ਸਿਸਟਮ ਦੇ ਵਿੱਚ ਆਈ ਹੈਗੀ ਆ, ਕਿਉਂਕਿ ਪਿਛਲੀ ਸਰਕਾਰ ਹਾਰਪਰ ਸਰਕਾਰ ਨੇ ਤਾਂ ਕਹਿ ਦਿੱਤਾ ਸੀ ਵੀ ਹਾਊਸਿੰਗ ਦਾ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਸਪੈਸ਼ਲੀ ਅਫੋਰਡੇਬਲ ਹਾਊਸਿੰਗ। ਸੋ ਉਹਨਾਂ ਨੇ ਕੋਈ ਅਫੋਰਡੇਬਲ ਹਾਊਸਿੰਗ, ਆਈ ਥਿੰਕ ਆਪਦੇ ਸਾਰੇ 10 ਸਾਲਾਂ 'ਚ ਉਹਨਾਂ ਨੇ 6 ਅਫੋਰਡੇਬਲ ਹਾਊਸਿੰਗ ਯੂਨਿਟਸ ਬਣਾਏ ਸੀ ਆਪਦੇ ਟਾਈਮ ਦੇ ਵਿੱਚ। ਐਕਚੁਅਲੀ ਪੀਅਰ ਪੋਲੀਐਵ ਹਾਊਸਿੰਗ ਮਿਨਿਸਟਰ ਸੀ ਉਸ ਵਕਤ ਜਦੋਂ ਉਹਨਾਂ ਨੇ 6 ਅਫੋਰਡੇਬਲ ਹਾਊਸਿੰਗ ਯੂਨਿਟਸ ਬਣਾਏ ਸੀਗੇ। ਸਾਡੀ ਸਰਕਾਰ ਨੇ ਇੱਥੇ ਅਫੋਰਡੇਬਲ ਹਾਊਸਿੰਗ ਦਾ ਬਰੈਂਪਟਨ ਦੇ ਵਿੱਚ ਪੀਲ ਰੀਜਨ ਦੇ ਵਿੱਚ ਰੈਕਡ ਬ੍ਰੇਕਿੰਗ ਫੰਡਿੰਗ ਦਿੱਤੀ ਹੈਗੀ ਆ, ਓਵਰ $200 million to create more affordable housing spaces, but we're still behind. And Mark Carney ਨੇ ਹੁਣ ਦੁਬਾਰਾ ਪਲੈਟਫਾਰਮ ਦੇ ਵਿੱਚ ਅਨਾਊਂਸ ਕੀਤਾ ਹੈਗਾ, not just about affordable housing, ਪਰ ਜਿਹੜੀ ਮਾਰਕੀਟ ਵੈਲਿਊ ਹਾਊਸਿੰਗ ਹੈਗੀ ਆ ਵੀ ਉਹਨੂੰ 500,000 ਹਾਊਸਿਸ ਅਸੀਂ ਪਰ ਈਅਰ ਬਣਾਵਾਂਗੇ। ਇੱਕ ਨਵਾਂ ਟਾਈਪ ਆਫ ਹਾਊਸਿੰਗ ਨੂੰ ਐਕਸੈਲਰੇਟ ਕਰਾਂਗੇ ਜੋ ਮੋਡੂਲਰ ਐਂਡ ਪ੍ਰੀ ਫੈਬਰਿਕੇਟਿਡ ਹੋਮਸ ਹੈਗੇ ਆ। ਜਦੋਂ ਮੈਂ ਐਕਨੋਮਿਕ ਡਿਵੈਲਪਮੈਂਟ ਮਿਨਿਸਟਰ ਸੀਗੀ ਉਸ ਟਾਈਮ 'ਤੇ ਵੀ ਅਸੀਂ ਕਾਫੀ ਇਸ ਤਰ੍ਹਾਂ ਦੇ ਪ੍ਰੋਜੈਕਟਸ ਨੂੰ ਫੰਡਿੰਗ ਦਿੱਤੀ ਸੀ, ਪਰ ਥੋੜ੍ਹੀਆਂ ਜਿਹੀਆਂ ਕੰਪਨੀਜ਼ ਹੈਗੀਆਂ ਨੇ ਜਿਹੜੀਆਂ ਇਸ ਸੈਕਟਰ ਦੇ ਵਿੱਚ ਕੰਮ ਕਰ ਰਹੀਆਂ ਹੈਗੀਆਂ ਨੇ, ਕਿਉਂਕਿ ਯੂਰਪੀਅਨ ਸਕੈਂਡੀਨੇਵੀਅਨ ਕੰਟਰੀਜ਼ ਦੇ ਵਿੱਚ ਇਟਸ ਅ ਬਿਗ ਪਾਰਟ ਆਫ ਦ ਮਾਰਕੀਟ, ਪਰ ਇੱਥੇ ਕਿਤੇ 10% ਹੀ ਮਾਰਕੀਟ ਦਾ ਹਿੱਸਾ ਹੈਗਾ ਪ੍ਰੀ ਫੈਬ ਹੋਮਸ। ਐਂਡ ਸੋ ਵੀ ਵਾਂਟ ਵੀ ਇਹਦੇ ਨਾਲ ਆਪਣੀਆਂ ਜੌਬਸ ਇਨ ਇੰਡਸਟਰੀ ਵੀ ਵੱਧ ਸਕਦੀ ਹੈਗੀ ਆ, ਨਾਟ ਜਸਟ ਫॉर ਰੀਅਲ ਏਸਟੇਟ ਏਜੰਟਸ ਬਟ ਆਲਸੋ ਫॉर ਮੈਨੂਫੈਕਚਰਿੰਗ ਜੌਬਸ, ਰਾਈਟ। ਜੇ ਆਪਾਂ ਪ੍ਰੀ ਫੈਬਰਿਕੇਟਿਡ ਹੋਮਸ ਬਣਾਉਂਦੇ ਹੈਗੇ ਆ, ਦੈਨ ਉਹਦੇ ਨਾਲ ਆਪਾਂ ਆਪਣਾ ਸਟੀਲ, ਟਿੰਬਰ, ਅਲੂਮੀਨੀਅਮ, ਇਹ ਸਾਰੀਆਂ ਚੀਜ਼ਾਂ ਕੈਨੇਡੀਅਨ ਮੇਡ ਯੂਜ਼ ਕਰ ਸਕਦੇ ਹੈਗੇ ਆ ਉਸ ਦੇ ਵਿੱਚ, ਅਤੇ ਉਹ ਜਿਹੜੇ ਘਰ ਨੇ ਇੱਕ ਯੂਨੀਕ ਸੋਲਿਊਸ਼ਨ ਹੈ, ਅਫੋਰਡੇਬਲ ਵੀ ਬਣ ਸਕਦੇ ਹੈਗੇ ਆ, ਬਹੁਤ ਜਲਦੀ ਬਣ ਸਕਦੇ ਹੈਗੇ ਨੇ। ਐਂਡ ਅਰਬਨ ਏਰੀਆਜ਼ ਦੇ ਵਿੱਚ ਜਿੱਥੇ ਜਗ੍ਹਾ ਘੱਟ ਹੈਗੀ ਆ, ਇਟਸ ਵੈਰੀ ਈਜ਼ੀ ਟੂ ਫਿਟ ਦੋਜ਼ ਟਾਈਪਸ ਆਫ ਹੋਮਸ ਇਨਟੂ ਯੂਨੀਕ areas. So Toronto ਦੇ ਵਿੱਚ we've seen a lot of these types of homes go up. 6 story ਤੱਕ ਵੀ ਇਹ ਘਰ ਬਣ ਸਕਦੇ ਹੈਗੇ ਆ, and I think this will create good paying Canadian jobs and also solve the housing crisis at the same time. GST relief ਵੀ ਦੇ ਰਹੇ ਹੈਗੇ ਆ housing ਤੇ, so that first time home buyers ਜਿਹੜੇ ਆ ਨਵਾਂ ਘਰ ਖਰੀਦਣਾ ਚਾਹੁੰਦੇ ਹੈਗੇ ਆ ਜਾਂ ਜਿਹੜਾ substantially renovated home ਹੈਗਾ ਆ ਉਹਨਾਂ ਨੂੰ GST ਦੀ ਰਾਹਤ ਮਿਲੂਗੀ, and ਉਹਦੇ ਨਾਲ you could save up to $50,000 dollars per home. ਰੂਬੀ ਜੀ, ਜਿਵੇਂ ਮੈਂ ਦੇਖਦਾ ਹਾਂ ਤੁਸੀਂ ਪੰਜਾਬੀ ਕਮਿਊਨਿਟੀ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ। ਹਾਂਜੀ, ਬਹੁਤ ਲੋਕ ਤੁਹਾਡੇ ਗੁਣ ਵੀ ਗਾਉਂਦੇ ਨੇ, ਲਿਬਰਲ ਦੇ ਵੀ ਗੁਣ ਗਾਉਂਦੇ ਨੇ, ਪਰ ਇਸ ਵਾਰ ਕੀ ਲੱਗਦਾ ਕਿ ਲੋਕਾਂ ਦੀਆਂ ਜਿਹੜੀਆਂ ਆਪਣੀ ਕਮਿਊਨਿਟੀ ਜਾਂ ਹੋਰ ਕਮਿਊਨਿਟੀ ਦੀਆਂ ਵੋਟਾਂ ਨੇ ਉਹ ਵੰਡੀਆਂ ਤਾਂ ਨਹੀਂ ਗਈਆਂ ਜਿਹੜੀਆਂ ਤੁਹਾਡੇ ਹਿੱਸੇ ਆਉਂਦੀਆਂ? ਜਿਵੇਂ ਤੁਸੀਂ ਕਿਹਾ ਤੁਹਾਡੀ ਬਾਉਂਡਰੀ ਚੇਂਜ ਹੋ ਗਈ ਹੈ, ਨਵੀਂ ਬਾਉਂਡਰੀ 'ਚ ਆਏਗੀ ਹੈ, ਤੁਹਾਨੂੰ ਕੀ ਲੱਗਦਾ ਪਿਛਲੇ ਨਾਲੋਂ ਐਰਕਾ ਵੋਟ ਤੁਹਾਡੀ ਜ਼ਿਆਦਾ ਹੈ ਕਿ ਜਾਂ ਘਟ ਗਈ ਹੈ? Anji, I mean, I just believe in working hard. I believe in being a strong voice for the community. ਮੈਂ ਤੁਹਾਡੇ viewers ਨੂੰ ਥੋੜਾ ਜਿਹਾ ਦੱਸਣਾ ਚਾਹੁੰਦੀ ਹੈਗੀ ਆਪਦੇ ਬਾਰੇ that I was born in Toronto. I was raised in Brampton. My family moved to Brampton from Toronto ਜਦੋਂ ਮੈਂ elementary school ਦੇ ਵਿੱਚ ਹੀ ਸੀ, 4th grade. So I've lived in Brampton for a long time. ਮੈਂ Brampton ਨੂੰ develop ਹੁੰਦਾ ਦੇਖਿਆ ਹੈਗਾ ਆ। From the 80s to now, I've seen the changes in Brampton. I've seen the positive aspects of growth and this becoming a booming city. Is city ਦੇ ਵਿੱਚ ਮੈਂ elementary, middle school, high school attend ਕੀਤਾ. I studied politics and international relations at McMaster. ਉਸ ਤੋਂ ਬਾਅਦ ਮੈਂ ਵਕਾਲਤ ਕੀਤੀ ਸੀਗੀ. I went to the US. In Michigan, and my husband grew up here too in Heart Lake. ਇਸ community ਦੇ ਵਿੱਚ ਹੀ ਜਿਹਨੂੰ ਮੈਂ represent ਕਰ ਰਹੀ ਹੈਗੀ ਆ, Heart Lake ਉਸ ਦਾ ਇੱਕ ਵੱਡਾ ਹਿੱਸਾ ਹੈਗਾ ਆ, and so we know a lot of people here. ਸਾਡੇ teachers ਇੱਥੇ ਰਹਿੰਦੇ ਹੈਗੇ ਆ, ਪੁਰਾਣੇ ਦੋਸਤ ਰਹਿੰਦੇ ਹੈਗੇ ਆ, the people we grew up with, and so I think ਜਦੋਂ ਤੁਸੀਂ ਕਿਸੇ community ਦੇ ਵਿੱਚ ਤੁਹਾਡੇ roots ਹੋਣ, ਉਹ
that is an important thing. ਜਦੋਂ ਮੈਂ ਡੋਰ ਟੂ ਡੋਰ ਲੋਕਾਂ ਨਾਲ ਗੱਲ ਕਰਦੀ ਹੈਗੀ ਹਾਂ, they like ਵੀ ਤੁਸੀਂ ਇਸ ਕਮਿਊਨਿਟੀ ਨੂੰ ਜਾਣਦੇ ਹੈਗੇ ਆ, ਤੁਸੀਂ ਕਿਸੇ ਕਿਤੋਂ ਹੋਰ ਨਹੀਂ ਆਏ ਹੋਏ ਹੈਗੇ। I've seen the changes। ਮੇਰਾ ਬੇਟਾ ਇੱਥੇ ਪੜ੍ਹਦਾ ਹੈਗਾ, ਪਬਲਿਕ ਸਕੂਲ ਜਾਂਦਾ ਹੈਗਾ ਆ, ਕਿਉਂਕਿ I truly believe ਵੀ ਸਾਰੇ ਬੈਕਗਰਾਊਂਡ, ਸਾਰੇ ਲੋਕਾਂ ਨੂੰ ਆਪਣੀਆਂ ਜਿਹੜੀਆਂ ਪਬਲਿਕ ਇੰਸਟੀਟਿਊਸ਼ਨਸ ਨੇ ਉਹਨਾਂ ਨੂੰ ਸਟਰੋਂਗ ਕਰਨਾ ਚਾਹੀਦਾ ਹੈਗਾ। ਆਈ ਬਲੀਵ ਇਨ ਦ ਪਬਲਿਕ ਸਿਸਟਮ ਨੇ ਮੈਨੂੰ ਬਹੁਤ ਦਿੱਤਾ ਹੈਗਾ ਆ। ਮੀ ਐਂਡ ਮਾਈ ਹਸਬੈਂਡ ਬੋਥ ਵੈਂਟ ਟੂ ਪਬਲਿਕ ਸਕੂਲ ਜੀ। ਭਾਵੇਂ ਕੁਛ ਲੋਕਾਂ ਦਾ, ਐਂਡ ਇਟਸ ਅ ਪਰਸਨਲ ਓਪੀਨੀਅਨ, ਵੀ ਥੋੜ੍ਹਾ ਜਿਹਾ ਪ੍ਰਾਈਵੇਟ ਵੀ ਨਹੀਂ, ਥੋੜ੍ਹਾ ਜਿਹਾ ਇੰਟਰਸਟ ਵੱਧ ਰਿਹਾ ਹੈਗਾ ਜੋ ਮੈਂ ਦੇਖ ਰਹੀ ਹੈਗੀ ਹਾਂ ਕਮਿਊਨਿਟੀ ਦਾ। ਐਂਡ ਠੀਕ ਹੈ, ਦੈਟਸ ਯੂਰ ਓਨ ਚੋਇਸ। ਪਰ ਮੈਂ ਤੇ ਮੇਰੇ ਹਸਬੈਂਡ ਦੋਨੇ ਪਬਲਿਕ ਸਕੂਲਸ ਦੇ ਵਿੱਚ ਪੜ੍ਹੇ ਹਾਂ। ਆਈ ਐਮ ਅ ਲਾਇਰ, ਹੀ ਇਜ਼ ਅ ਡਾਕਟਰ, ਵੀਰ ਰੇਜ਼ਿੰਗ ਆਰ ਓਨ ਸਨ, sending him to public school. I believe in it. And I think that's important for people to know. So as a representative, ਵੋਟ ਜਿਹਨੂੰ ਪਾਉਣੀ ਹੈਗੀ ਆ ਉਹ ਉਹਨਾਂ ਦਾ ਵੋਟਰ ਦਾ ਹੱਕ ਹੈਗਾ ਆ। ਬਟ ਆਈ ਹੋਪ ਦੈਟ ਉਹ ਚੰਗੀ ਤਰ੍ਹਾਂ ਸਾਡੀ ਪਲੈਟਫਾਰਮ ਦੇਖਣਗੇ, ਮਾਰਕ ਕਾਰਨੀ ਦੀ ਹਿਸਟਰੀ ਐਂਡ ਐਕਸਪੀਰੀਅੰਸ ਦੇਖਣਗੇ, ਮੇਰੀ ਐਕਸਪੀਰੀਅੰਸ ਦੇਖਣਗੇ। ਐਂਡ ਆਈ ਥਿੰਕ ਬਰੈਂਪਟਨ ਦੇ ਲੋਕ ਚਾਹੁੰਦੇ ਹੈਗੇ ਆ ਵੀ ਮੈਂ ਇੱਕ ਆਊਟਸਪੋਕਨ ਐਂਡ ਬਹੁਤ ਐਕਟਿਵ ਮੈਂਬਰ ਆਫ ਪਾਰਲੀਮੈਂਟ ਹੈਗੀ। ਐਂਡ ਇਹੀ ਮੇਰਾ ਵਾਅਦਾ ਲੋਕਾਂ ਲਈ, ਇਹੀ ਮੇਰਾ ਵਾਅਦਾ ਹੈਗਾ ਲੋਕਾਂ ਨੂੰ, ਦੈਟ ਆਈ ਵਿਲ ਕੰਟੀਨਿਊ ਟੂ ਵਰਕ ਹਾਰਡ। ਸੋ ਦੋਸਤੋ, ਇਹ ਸਨ ਰੂਬੀ ਸਹੋਤਾ ਜੀ, ਜੋ ਕਿ ਮਿਹਨਤ 'ਚ ਯਕੀਨ ਰੱਖਦੇ ਨੇ ਅਤੇ ਸਖਤ ਮਿਹਨਤ ਕਰਦੇ ਹੋਏ ਆਪਣੀ ਮਿਹਨਤ ਕਰ ਰਹੇ ਨੇ ਅਤੇ ਹਮੇਸ਼ਾ ਪੋਜ਼ਿਟਿਵ ਰਹਿੰਦੇ ਨੇ। ਔਰ ਪੋਜ਼ਿਟਿਵ ਰਹਿੰਦੇ ਹੋਏ ਇਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਨੇ। ਸੋ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਲਿਬਰਲ ਜਾਂ ਕੰਜ਼ਰਵੇਟਿਵ ਵਾਲੇ ਜਿੱਤਦੇ ਨੇ ਜਾਂ ਹੋਰ ਕੋਈ ਜਿੱਤਦਾ ਹੈ। ਪਰ ਇਸ ਟਾਈਮ 'ਤੇ ਰੂਬੀ ਜੀ ਪੂਰੇ ਪੋਜ਼ਿਟਿਵ ਮੋਡ 'ਚ ਬੈਠ ਕੇ ਗੱਲਬਾਤ ਕਰ ਰਹੇ ਨੇ। ਔਰ ਭਾਵੇਂ ਇਹਨਾਂ ਕੋਲ ਨਵੀਂ ਬਾਉਂਡਰੀ ਆਈ ਹੈ, ਪਰ ਇਹ ਕਹਿ ਰਹੇ ਨੇ ਕਿ ਅਸੀਂ ਬਹੁਤ ਹੀ ਮਿਹਨਤ ਕਰਕੇ ਉਹਨਾਂ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ ਜਿਹੜੇ ਸਾਨੂੰ ਨਵੇਂ ਮਿਲੇ ਨੇ, ਔਰ ਪੂਰੀ ਜ਼ਿੰਮੇਵਾਰੀ ਦੇ ਨਾਲ ਉਹਨਾਂ ਨੂੰ ਮਿਲ ਰਹੇ ਹਾਂ। ਸੋ ਰੂਬੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਚੈਨਲ ਨੂੰ ਟਾਈਮ ਦੇਣ ਲਈ ਜੀ। ਥੈਂਕ ਯੂ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।